बाद स्वागत है आपका एक बार फिर से सी न्यूज़ भारत में। बहराम टोल प्लाजा जो नवांशहर रोड पर स्थित है, वहां बंदी सिखों की रिहाई की मांग को लेकर कुछ आगू जत्थेबंदियों के प्रमुख देविंदर सिंह संदवान और उनके साथियों परमिंदर सिंह चक मंडेर और रविंदर सिंह कलेर ने सरकार और न्यायपालिका के सामने अपनी आवाज बुलंद की। इस दौरान उन्होंने बंदी सिखों की रिहाई को लेकर अपने विचार रखे और सरकार से इस मामले में उचित कदम उठाने की मांग की। मैं गुरदीप सिंह सी न्यूज़ भारत अज इत्थे बहराम टोल प्लाजा ते बैठे हाँ ते जिथे कि भाजी हुणी बैठे आ। भाजी हुणी दसणगे धरना काहदा लाया है। हाँ जी भाई। वाहिगुरू जी का खालसा वाहिगुरू जी की फतेह। जिवें आप सब नूं पता ही आ, पिछले दिनी जो चंडीगढ़ विखे पिछले 3 सालों तो मोर्चा चल रहा बंदी ਸਿੰਘਾਂ ਦੀ रिहाई ਦੇ ਲਈ। उन्होंने कॉल दी सी साडा जो जथेदार जगतार सिंह हवारा पिछले 34 सालों तो जेल दे विच बंद ने। उन्होंने अपनी उम्र कैद दी सजावां भी कट लईआं। तकरीबन उम्र कैद की सजा 3 बार पूरी कर ली। साडे लई सिखां लई कोई कानून नहीं इस देश दे विच, कोई कानून नहीं देश दे विच सिखां लई। बाकी जिन्ने भी और अंदर जाते हैं उन्होंने परोलां भी दित्तियां जांदियां ने, कदे महीने की परोल, कदे 2 दिनों की परोल, कदे 3 दिनों की परोल, 3 महीनों की परोल। एक जथेदार जगतार सिंह हवारे लिए 10 दिनों की परोल मंगी सी क्योंकि उन्होंने माता जी बिरध ने, बीमार ने लंबे समय तो, उन्होंने देख रेख लई, उन्होंने सेवा लई परोल मंगी। परोल नहीं मिली, 1 दिन की परोल दित्ती सरकार ने तो जथेदार जगतार सिंह हवारा ने मंजूर नहीं की। वध परोल की मंजूरी लैण लई पिछले दिनी गवर्नर हाउस इकट्ठ रखा गया। इकट्ठ नूं उत्थे गवर्नर तक पहुंचण नहीं दिता। पानी दीआं बिछाड़ां मारियां गईयां, उत्थे दस्तारां की बेअदबी हुई। उस दे रोस वजों अज 21 तरीक का एक पंजाब बंद का सद्दा दिता सी बंदी सिंह रिहाई मोर्चे वालों। वो कॉल निभाते हुए अज बहराम टोल प्लाजा जिला नवांशहर इत्थे बैठे आ। भारतीय किसान यूनियन दुआबा वालों समर्थन दिता गया। सिख जथेबंदियां नूं जिन्नियां भी साडे पंजाब दे साडे भारत दे सिख वीर लंबे समय तो जेलां कट रहे ने, उन्हां नूं छडाउण दे लई असीं अज 1 दिन की सिर्फ 2 बजे तक सवेर दे 7 वजे तो लैके 2 बजे तक ये कॉल दी गई आ। आने वाले दिनों के विच जे सरकार ना मंगी तो होर भी वड्डे एक्शन दिते जाणगे। ਕੀ ਤੁਸੀਂ ਦੱਸ ਸਕਦੇ ਹੋ ਕਿ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਪੇਰੋਲ ਦਿੱਤੀ ਜਾਂਦੀ ਆ ਉਹਨਾਂ ਦਾ ਨਾਮ ਦੱਸ ਸਕਦੇ ਹੋ ਕਿਹਨਾਂ ਨੂੰ ਦਿੱਤੀ ਜਾਂਦੀ ਹੈ? ਉਹਨਾਂ ਦੇ ਨਾਮ ਜਨਤਕ ਤੁਹਾਨੂੰ ਵੀ ਪਤਾ ਹੀ ਹੈ। ਰਾਮ ਰਹੀਮ ਹੋ ਗਿਆ ਜੀ, ਬਲਾਤਕਾਰ ਦੇ ਕੇਸ ਵਿੱਚ ਬਲਾਤਕਾਰੀ ਹੈ। ਕਿੱਦਾਂ ਦੇ ਘਨੌਲੇ ਕੇਸਾਂ ਦੇ ਵਿੱਚ ਉਹ ਅੰਦਰ ਨੇ। ਉਹਨਾਂ ਨੂੰ ਕਦੇ 10 ਦਿਨ ਦੀ, ਕਦੇ ਮਹੀਨੇ ਦੀ, ਕਦੇ 2 ਮਹੀਨਿਆਂ ਦੀ, ਹਰ ਵਾਰੀ ਉਹਨਾਂ ਨੂੰ ਪਰੋਲ ਦਿੱਤੀ ਜਾਂਦੀ ਹੈ। ਇਹ ਵਿਤਕਰਾ ਕਿਉਂ ਕਰਦੀਆਂ ਪਿਆ? ਇਹ ਵਿਤਕਰਾ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਜੀ, ਜਿਹੜੇ ਉੱਪਰ ਬੈਠੇ ਆ ਸਾਡੇ ਬੀਜੇਪੀ ਦੇ ਆਗੂ ਨੇ, ਸਾਡੀ ਪੰਜਾਬ ਗੌਰਮੈਂਟ ਹੈ। क्यों ਜਿਹੜੇ ਯੋਧਿਆਂ ਨੇ ਜਿਨ੍ਹਾਂ ਨੇ ਦਸਤਾਰਾਂ ਬਚਾਈਆਂ ਪੰਜਾਬ ਦੇ ਵਿੱਚ, ਸਿੱਖਾਂ ਦਾ ਨਾਮ ਉੱਚਾ ਕੀਤਾ, ਉਹਨਾਂ ਨੂੰ ਹੀ ਅੰਦਰਬੰਦੀ ਬਣਾਇਆ ਹੋਇਆ ਜੀ। ਨਹੀਂ ਤੁਹਾਨੂੰ ਕੀ ਲੱਗਦਾ ਤੁਹਾਡੀ ਸਰਕਾਰ ਸੁਣਵਾਈ ਨਹੀਂ ਕਰਦੀ? ਨਹੀਂ ਕਰਦੀ ਜੀ। ਕਿਹੜੀ ਸਰਕਾਰ? ਸੈਂਟਰ ਸਰਕਾਰ? ਕੋਈ ਵੀ ਸਰਕਾਰ, ਸੈਂਟਰ ਹੋ ਗਏ, ਪੰਜਾਬ ਗਵਰਨਮੈਂਟ ਹੋ ਗਏ, ਅਕਾਲੀ ਦਲ ਵੀ ਆ, ਕਾਂਗਰਸ ਆਈ, ਹੁਣ ਝਾੜੂ ਵਾਲੀ ਸਰਕਾਰ ਹੈ ਜੀ। ਜਦੋਂ ਵੋਟਾਂ ਦਾ ਨੇੜੇ ਆਉਣੀਆਂ ਵੋਟਾਂ, ਉਦੋਂ ਇਹਨਾਂ ਨੂੰ ਬੰਦੀ ਸਿੰਘ ਚੇਤੇ ਆ ਜਾਂਦੇ ਆ ਜੀ। ਫਿਰ 5 ਸਾਲ ਲੰਘ ਜਾਂਦੇ ਆ, ਜਦੋਂ ਫਿਰ ਅਗਲੀ ਇਲੈਕਸ਼ਨ ਆਉਂਦੀ ਫਿਰ ਬੰਦੀ ਸਿੰਘਾਂ ਦਾ ਚੇਤਾ ਆ ਜਾਂਦਾ। ਜਿਹੜਾ ਵੀ ਹੱਕ ਸੱਚ ਦੀ ਲੜਾਈ ਲੜਦਾ ਉਹਦੇ ਨਾਲ ਇਹੀ ਕੁਛ ਹੁੰਦਾ। ਕਿੰਨੇ ਕੁ ਬੰਦੀ ਸਿੱਖ ਹੈਗੇ ਜਿਹੜੇ ਕਿ ਤੁਹਾਨੂੰ ਲੱਗਦਾ ਕਿ ਆਪਣੀ ਸਜ਼ਾ ਕੱਟ ਚੁੱਕੇ ਹੋਏ ਆ ਤੇ ਉਹਨਾਂ ਨੂੰ ਹੁਣ ਤੱਕ ਰਿਹਾ ਨਹੀਂ? ਬੰਦੀ ਸਿੰਘ ਕਾਫੀ ਅਜੇ ਤਾਂ ਰਾਜੋਂ ਆਣਾ ਜੀ, ਦਵਿੰਦਰਪਾਲ ਭੁੱਲਰ ਸੀ, ਉਹਨਾਂ ਨੂੰ ਛੱਡਿਆ ਸੀ। ਉਹਨਾਂ ਨੂੰ ਮਾਨਸਿਕ ਤੌਰ ਤੇ ਅੰਦਰ ਤੰਗੀਆਂ ਦਿੱਤੀਆਂ ਗਈਆਂ ਜੀ। ਇੱਕ ਕਿਸਮ ਦਾ ਉਹਨਾਂ ਨੂੰ ਜਿਸਮਾਨੀ ਕਸ਼ਟ ਦੇ ਕੇ ਉਹਨਾਂ ਨੂੰ ਬਾਹਰ ਭੇਜਿਆ ਗਿਆ ਜੀ। ਚਲੋ ਫਿਰ ਵੀ ਉਹ ਆਪਣੇ ਪਰਿਵਾਰ 'ਚ ਬੈਠੇ ਨੇ, ਠੀਕ ਨੇ। ਅਸੀਂ ਇਹੀ ਚਾਹੁੰਦੇ ਆ। ਇੱਕ ਹੋਰ ਸਾਡੀ ਮੰਗ ਹੈ ਜੋ ਚੰਡੀਗੜ੍ਹ ਮੋਰਚੇ ਤੋਂ ਮੰਗ ਆਈ ਹੈ, ਜਿਵੇਂ ਕਿਹਾ ਸੈਂਟਰ ਗੌਰਮੈਂਟ ਨੇ ਵੀ 1 ਦਿਨ ਦੀ ਪਰੋਲ, ਚਲੋ 1 ਦਿਨ ਦੀ ਪਰੋਲ ਦੇ ਕੇ ਪੰਜਾਬ ਦੀ ਜੇਲ੍ਹ ਵਿੱਚ ਸ਼ਿਫਟ ਕੀਤਾ ਜਾਵੇ ਜਗਤਾਰ ਸਿੰਘ ਹਵਾਰਾ ਨੂੰ। ਉਹ ਵੀ ਸਾਨੂੰ ਮਨਜ਼ੂਰ ਹੈ। 1 ਦਿਨ ਦੀ ਪਰੋਲ ਦੇ ਦੇਣ ਤੇ ਪੰਜਾਬ ਦੀ ਜੇਲ੍ਹ 'ਚ ਉਹਨੂੰ ਸ਼ਿਫਟ ਕਰ ਦੇਣ। ਤੁਹਾਨੂੰ ਕੀ ਲੱਗਦਾ ਮਾਨਯ ਜੁਡੀਸ਼ਰੀ ਜਿਹੜੀ ਆ ਉਹ ਤੁਹਾਡੇ ਨਾਲ ਗਲਤ ਕਰਦੀ ਵੀ ਹੈ ਸਿੱਖਾਂ ਨਾਲ ਖਾਸ ਕਰ? ਬਿਲਕੁਲ ਜੀ, ਲੱਗਦਾ ਨਹੀਂ ਹੈ। ਤੁਸੀਂ ਪਿੱਛੇ ਨਿਗਾਹ ਮਾਰ ਕੇ ਦੇਖ ਲਓ, ਉਮਰ ਕੈਦ ਦੀ ਸਜ਼ਾ 14 ਸਾਲ ਦੀ ਹੁੰਦੀ ਹੈ। 32-33 ਸਾਲ ਹੋ ਗਿਆ ਅੰਦਰ ਬੈਠੇ ਨੂੰ। ਹੋਰ ਇਸ ਤੋਂ ਉੱਪਰ ਗਲਤ ਕੀ ਹੋ ਸਕਦਾ ਜੀ? ਤੁਸੀਂ ਸਰਕਾਰ ਨੂੰ ਕੀ ਮੰਗ ਰੱਖਣਾ ਚਾਹੁੰਦੇ? ਸਰਕਾਰ ਨੂੰ ਇਹੀ ਮੰਗ ਹੈ ਜੀ, ਜਿਹੜੇ ਜਗਤਾਰ ਸਿੰਘ ਹਵਾਰਾ, ਭਾਈ ਬਲਵੰਤ ਸਿੰਘ ਰਾਜੋਆਣਾ, ਜਿਹੜੇ ਹੋਰ ਵੀ ਸਿੱਖ ਸਾਡੇ ਬੇਨਾਮ ਸਿੰਘ ਅੰਦਰ ਜੇਲ੍ਹਾਂ 'ਚ ਬੈਠੇ ਨੇ, ਡੱਕੇ ਹੋਏ ਨੇ, ਉਹਨਾਂ ਨੂੰ ਪਰੋਲ ਦਿੱਤੀ ਜਾਵੇ ਜਾਂ ਬਾਈਇੱਜ਼ਤ ਬਰੀ ਕੀਤਾ ਜਾਵੇ। ਉਹ ਆਪਣੇ ਘਰਾਂ, ਆਪਣੇ ਪਰਿਵਾਰ ਦੇਖਣ, ਆਪਣੇ ਮਾਂ ਪਿਓ ਦੀ ਸੇਵਾ ਕਰਨ, ਜਿਹੜੀ ਕੁਛ ਆਜੂ ਰਹਿੰਦੀ ਆ ਉਹ ਆਪਣੇ ਬਾਹਰ ਪਰਿਵਾਰ ਦੇ ਵਿੱਚ ਗੁਜ਼ਾਰ ਸਕਣ। ਇਹਦੇ ਵਿੱਚ ਜੁਡੀਸ਼ਰੀ ਦਾ ਜ਼ਿਆਦਾ ਰੋਲ ਲੱਗਦਾ ਜਾਂ ਸਰਕਾਰ ਦਾ ਜ਼ਿਆਦਾ ਰੋਲ? ਸਰਕਾਰ ਦਾ ਵੱਧ ਰੋਲ ਹੈ ਜੀ। ਜੁਡੀਸ਼ਰੀ ਦਾ ਰੋਲ ਹੈਗਾ? ਜਿਹੜੀ ਜੁਡੀਸ਼ਰੀ ਆ ਉਹ ਵੀ ਸਰਕਾਰਾਂ ਦੇ ਅੰਡਰ ਹੀ ਚੱਲਦੀਆਂ।
ਤੁਸੀਂ ਬਹੁਤ ਵੱਡਾ ਇਲਜ਼ਾਮ ਲਾ ਰਹੇ ਹੋ। ਨਹੀਂ ਕੋਈ ਇਲਜ਼ਾਮ ਨਹੀਂ ਜੀ, ਇਹ ਆਪਾਂ ਦੇਖ ਰਹੇ ਹਾਂ ਪਿਛਲੇ ਦਿਨੀ, ਹੁਣ ਮੈਂ ਨਾਂ ਨਹੀਂ ਲੈਂਦਾ, ਇੱਕ ਡੇਰਾ ਮੁਖੀ ਵੱਡੇ ਆਗੂ ਨੂੰ ਜੱਫੀ ਪਾ ਰਿਹਾ ਡੇਰਾ ਮੁਖੀ ਚ ਆ ਕੇ, ਜੋ ਲੰਮੇ ਟਾਈਮ ਲਈ ਅੰਦਰ ਸੀ। ਸੇਮ ਉਸਨੇ ਹਰਕਤ ਕੀਤੀ ਸੀ ਜੋ ਅੱਜ ਅੰਮ੍ਰਿਤਪਾਲ ਸਾਡਾ ਡਿਬਰੂਗੜ੍ਹ ਜੇਲ੍ਹ 'ਚ ਬੈਠਾ, ਉਸੇ ਹਰਕਤ ਵਿੱਚ ਉਹ ਆਗੂ ਅੰਦਰ ਸੀ। ਡੇਰਾ ਮੁਖੀ ਨੇ ਜਾ ਕੇ ਜੱਫੀ ਪਾਈ ਉਸ ਨੂੰ, ਇਸ ਨੂੰ ਆਪਾਂ ਕੀ ਕਹਿ ਸਕਦੇ? ਜੱਫੀ ਪਾਉਣ ਤੋਂ ਦੂਏ ਦਿਨ ਉਹ ਬੰਦਾ ਬਾਹਰ। ਤੁਹਾਡਾ ਇਸ਼ਾਰਾ ਕਿਹਦੇ ਵੱਲ ਹੈ? ਇਸ਼ਾਰਾ ਤੁਸੀਂ ਆਪ ਸਮਝਦੇ ਆ ਜੀ। ਰਾਮ ਰਹੀਮ ਨਹੀਂ ਜੀ, ਬਹੁਤ ਨੇ ਇਦਾਂ ਦੇ ਜੀ। ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਅਸੀਂ ਸਾਡੇ ਵਿਚਕਾਰ ਸੀ ਨਿਊਜ਼ ਦੇ ਪ੍ਰੈਸ ਰਿਪੋਰਟਰ ਆਏ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇੱਕ ਇਹੀ ਸਾਡਾ ਚੌਥਾ ਥੰਮ ਹੈ ਜੋ ਦੇਸ਼ ਵਿਦੇਸ਼ ਵਿੱਚ ਸਰਕਾਰ ਦੇ ਬੋਲੇ ਕੰਨਾਂ ਤੱਕ ਆਵਾਜ਼ ਪਹੁੰਚਾਉਂਦਾ ਹੈ। ਅਸੀਂ ਪ੍ਰੈਸ ਮੀਡੀਆ ਦਾ ਤਹਿ ਦਿਲੋਂ ਧੰਨਵਾਦ करते हैं जी। वाहिगुरू जी का खालसा, वाहिगुरू जी की फतेह। कपूरथला से सी न्यूज संवाददाता अश्विनी शर्मा के साथ गुरदीप सिंह की रिपोर्ट। बहराम टोल प्लाजा पर बंदी सिखों की रिहाई का मुद्दा एक बार फिर उठाया गया। देवेंद्र सिंह संधवान और उनके साथियों ने सरकार और न्यायपालिका से इस मामले में उचित कदम उठाने की मांग की। देखना होगा कि बंदी सिखों की रिहाई को लेकर सरकार की ओर से आगे क्या कार्रवाई की जाती है। फिलहाल के लिए इस खास रिपोर्ट में बस इतना ही। देश दुनिया की तमाम बड़ी खबरों को जानने के लिए आप जुड़े रहिए सी न्यूज भारत के साथ। हर खबर आपके साथ, आपके यहाँ।